हेलो स्टूडेंट्स, वेलकम टू माय चैनल ए टू जेड नॉलेज। इस वीडियो से आप देखने जा रहे हैं साइंस इंपॉर्टेंट क्वेश्चन फॉर क्लास 11th एंट्रेंस एग्जाम फॉर मेरिटोरियस स्कूल एज वेल एज फॉर स्कूल ऑफ एमिनेंस। ठीक है, तो चलो पर स्टार्ट करते हैं। हाँ जी स्टूडेंट्स, तो चलो स्टार्ट करते हैं। अपन देखने जा रहे हैं मेरिटोरियस स्कूल एंट्रेंस एग्जाम साइंस जो इंपॉर्टेंट क्वेश्चन ने। ठीक है, तो अपन जिम्मे पता है कि 30 क्वेश्चन आएंगे, तो 30 क्वेश्चन के विचों 10 फिजिक्स, 10 केमिस्ट्री एंड 10 बायोलॉजी, इस तरह जो डिस्ट्रीब्यूशन है अपना। ठीक है, तो चलो देखते हैं, अपना क्वेश्चन नंबर 1 तो स्टार्ट करते हैं। कहते लाइट एंटर्स आए थ्रू अ थिन मैम्ब्रेन। कहते जो लाइट है अपने आए के अंदर एंटर करती है एक थिन मैम्ब्रेन के थ्रू, उन्होंने की बोलते हैं। तो जो ऑप्शन दिखाई ने ए दिता है कॉर्निया, बी रिटीना, सी आयरिस एंड डी इज़ अ आईबॉल। ठीक है, तो अपन पता है जो ऑप्शन नंबर ए इज़ अ करेक्ट आंसर। जो अपनी कॉर्निया जो है, जो है एक पार्ट है अपने, एक थिन मैम्ब्रेन है। ठीक है, जो कि करती है हेल्प करती है लाइट नू एंटर होने लिए। ठीक है, अपने आई के अंदर जो लाइट एंटर होती है वो थिन मैम्ब्रेन कॉर्निया के थ्रू ही एंटर होती है। ठीक है, तो ऑप्शन नंबर 1 इज़ अ करेक्ट आंसर। ठीक है, तो क्वेश्चन नंबर 2 देख लेने हूँ आप। हाँ जी, क्वेश्चन नंबर 2 के अंदर बोल रहे हैं द आईबॉल इज अप्रॉक्सीमेटली स्फेरिकल इन शेप विद द डायमीटर ऑफ अबाउट। ठीक है, जो अपनी आईबॉल है, ठीक है, अप्रॉक्सीमेटली स्फेरिकल है शेप के अंदर, तो उसका डायमीटर कितना है उसके बारे पूछते हुए ने। सो ऑप्शन के दिता उन्होंने 2.3 सेंटीमीटर, बी ऑप्शन है 2.2 सेंटीमीटर, सी ऑप्शन है 3.2 सेंटीमीटर एंड डी ऑप्शन है 2 सेंटीमीटर। हाँ जी, तो जो अपना करेक्ट आंसर होएगा होएगा ऑप्शन नंबर ए 2.3 सेंटीमीटर। ठीक है, जो ऑप्शन नंबर ए है 2.3 वुड बी द राइट आंसर। ठीक है, तो जो अपनी आईबॉल है वो जो शेप है स्फेरिकल होंगी है, राइट। जिसने सर्कल टिक नहीं लगाना अगर ऑप्शन के आ गया तो गलत होएगा, स्फेरिकल वो शेप है, तो जो डायमीटर है वो कितना है 2.3 सेंटीमीटर। तो आई होप इनू मतलब तुम सबन पता होएगा कि जो डायमीटर है वो की होंगे किसी चीज़ का। फॉर एग्जाम्पल एक एक तरह ना कोई सर्कल है या फिर कोई स्फेयर है। ठीक है ना, अगर आप दो इक्वल पार्ट्स में डिवाइड करांगे तो जो सेंटर वाला होएगा इनू पर डायमीटर बोलेंगे, राइट। ठीक है, आई होप ये तुम्हें पता होएगा। हाँ जी, क्वेश्चन नंबर 3 देख लेने आप। कहते डैश इज ऑलसो नोन एज नीयर साइडनेस। ठीक है, तो कहते किस नू अपा नीयर साइडनेस बोलते हैं। ठीक है, नीयर साइडनेस बोलते एक तरह का डिफेक्ट होंगे विजन का, राइट। तो ऑप्शन है मायोपिया, बी ऑप्शन हाइपरमेट्रोपिया, सी ऑप्शन दिता प्रेसोबायोपिया एंड डी ऑप्शन दिता है नन ऑफ दिस। ठीक है, तो अपन दसना है कि इन चार ऑप्शन के विचों किनू अपा नीयर साइडनेस बोलते हाँ। ठीक है, हाँ जी, तो फिर की ऑप्शन के विच आएगा, की आंसर आएगा यदा। हाँ जी, तो जो अपना ऑप्शन नंबर ए हो जाएगा इतने मायोपिया वुड बी द राइट आंसर। जो मायोपिया उन्होंने अपना नीयर साइडनेस भी बोलते हैं। ठीक है, अपन पता है कि अपनी आई के अंदर डिफरेंट डिफरेंट डिफेक्ट मिलते हैं, तो डिफेक्ट कि होंगे ने, एक तो पाँगा मायोपिया, ठीक है ना, सेकेंड अपना हाइपरमेट्रोपिया जिम्मे लिखा हुआ, एंड थर्ड अपना प्रेसोबायोपिया। ठीक है, तीन की डिफरेंट डिफरेंट कंडीशन होंगे ने, तो इन्होंने ठीक करने के डिफरेंट डिफरेंट मैथड्स होंगे ने, राइट। ठीक है, तो यदा जो अपना आंसर आ जाएगा दैट वुड बी मायोपिया ऑप्शन नंबर ए। ठीक है, हाँ जी, तो मायोपिया होंदा की है। हाँ जी, तो आप देख लेने अगे देखेंगे क्वेश्चन आएंगे इस रिगार्डिंग भी अपन। हाँ जी, हम 4th क्वेश्चन कह रहे हैं, कहना द ह्यूमन आई कैन फोकस ऑन ऑब्जेक्ट एट डिफरेंट डिस्टेंस बाय एडजस्टिंग द फोकल लेंथ ऑफ द आई लेंस, दिस इज ड्यू टू। कहते जी ह्यूमन आई है वो की कर सकती है, फोकस कर सकती है, ठीक है, किसी चीज़ पर फोकस कर सकती है ऑन ऑब्जेक्ट्स एंड डिफरेंट डिस्टेंस। कोई पर्सन खड़ा है दूर डिस्टेंस से खड़ा है, किसी कोई दूर जगह पर खड़ा है, तो वो तो जी दूर कोई ऑब्जेक्ट पे है तो वो फोकस कर सकता है By adjusting the focal length of the eye lens, एक किस दे कारक होंदा है, this is due to near sightedness, far sightedness, presbyopia। देखो हूँ अपन पता है जो तीन ऑप्शन दिते हुए हैं near sightedness, far sightedness एंड presbyopia, ये सारे की ने डिफेक्ट्स ने। ठीक है, तो लेकिन वो अपन एक तरह ना उन्होंने पूछा है कि किमें एडजस्ट कर सकते हैं, तो ऑप्शन नंबर डी होएगा अकोमोडेशन। ठीक है, अकोमोडेशन के अकॉर्डिंग आप अपनी फोकल लेंथ जो आए दी चेंज कर सकते हैं, ताकि उन्होंने जो दूर वाले ऑब्जेक्ट्स हैं वो भी की करन अच्छी तरह दिखाई देन। ठीक है, हाँ जी, हो भी तुम्हें समझ आया होगा कि मतलब होंगे अकोमोडेशन का। ठीक है, चलो नैक्सट क्वेश्चन देख लेने। हाँ जी, क्वेश्चन नंबर 5 के अंदर बोल रहे हैं, कहते ह्यूमन आई फॉर्म्स द इमेज ऑफ एन ऑब्जेक्ट एट इट्स। कहते जो ह्यूमन आई है, ठीक है ना, वो जो इमेज फॉर्म करती है ऑब्जेक्ट की, कि करती है कॉर्निया के उत्ते, प्यूपिल,
आयरिस एंड रिटीना। देखो हुण आपां ऑप्शन एलीमिनेट करने भी सीखने कि ऑप्शन कटना किवें आ। देखो कॉर्निया दा आपां नूं जिहदे थ्रू लाइट एंटर करदी है ऑप्शन कटिया गया, राइट। देखो इरिस की हुंदा है, इरिस अपनी आई दा कलर दसदा है, तो मतलब ये ऑप्शन कटिया गया। रह के गया दो ऑप्शन रह गए प्यूपिल एंड रिटीना। प्यूपिल की हुंदा है, ठीक है, हाँ जी आई होप तुहानूं पता होएगा की हुंदा है प्यूपिल। तो ऑप्शन नंबर जो डी है रेटिना, रेटिना वुड बी द राइट आंसर, ठीक है। जो अपना की है रेटिना, रेटिना की है द ह्यूमन आई फॉर्म्स द इमेज ऑफ एन ऑब्जेक्ट एट इट्स रेटिना, ठीक है। अपने रेटिना के उत्ते जो है इमेज बनती है, ठीक है, और अपने एंटर किधरों करती है लाइट थ्रू कॉर्निया, ओके। हाँ जी क्वेश्चन नंबर सिक्स देख लेने हैं। क्वेश्चन नंबर सिक्स के बोल रहे हैं कि द ब्लू कलर ऑफ द स्काई इज ड्यू टू, कहते जो अपन जो अपना आसमान है नीला दिखता है, क्यों दिखता है, किस करके होंगे, ऑप्शन देखो कि दिते हुए हैं इन्होंने, टिंडल इफेक्ट, डिस्पर्शन ऑफ लाइट, एटमोसफेरिक रिफ्रैक्शन, स्कैटरिंग ऑफ लाइट, ठीक है। हम ये कि ऑप्शन सही रहेगा जो अपन दसेगा कि जो ब्लू कलर ऑफ स्काई है किस करके होंगे, ठीक है। अपन पता है कि आज चैप्टर के पढ़े जिस रेनबो वाले कॉन्सैप्ट भी सके, हाँ जी, तो की होएगा ऑप्शन ये तुम्हें मैं दसना है कॉमेंट बॉक्स के अंदर की होएगा यदा आंसर, ठीक है, कॉमेंट सैक्शन में आंसर देना है, ओके। चलो अपन नैक्सट क्वेश्चन देख लें, क्वेश्चन नंबर सैवंथ। हाँ जी क्वेश्चन नंबर सैवंथ में तो बोले कहते राम इज अ स्टूडेंट, कहते राम एक स्टूडेंट है, विद्यार्थी है, ही कांट सी डिस्टेंट ऑब्जेक्ट इजली, कहते दूर की चीज़ें ना देख नहीं पा रहा है बेचारा, बट इजली कैन सी नियर बाय, अपन नेड़े की चीज़ों अच्छी तरह दिखदिया पी ने, ठीक है, उन्होंने नेड़े की चीज़ा जो है ना अच्छी तरह दिखदिया पी ने, ठीक है, पर जो दूर की चीज़ा ने, ठीक है, कांट सी डिस्टिंक्ट ऑब्जेक्ट, जो दूर की चीज़ें वो देख नहीं पा रहा, कांट सी डिस्टिंक्ट ऑब्जेक्ट बट कैन सी द नियर बाय ऑब्जेक्ट इजली, विच डिफेक्ट ही इज सफरिंग फ्रॉम, ठीक है, उन्होंने कि डिफेक्ट है वो आए दे अंदर जिदे दूर की चीज़ा कि नहीं देख पा रहा है लेकिन जो नेड़े की चीज़ा ने उन्होंने देख लेंदा है। हाँ जी आप इस चैप्टर ने तीन तरह के डिफेक्ट्स आप देखे हुए हैं, मायोपिया, हाइपोमेट्रोपी एंड प्रेसोबायोपिया, ठीक है। तो उन्होंने तिना के की ऑप्शन आएगा, की ऑप्शन होएगी जी जो परसन है, मतलब उन्होंने की डिफेक्ट होएगा कि जो दूर की चीज़ा उन्होंने नहीं देख पा रहा लेकिन जो नेड़े वाली चीज़ा ने, ठीक है, जो मतलब वो कोल जी चीज़ा ने वो मतलब सही तरह देख सकता है, ठीक है। तो देखो ऑप्शन आप मायोपिया, हाइपरमेट्रोपिया, प्रेसोबायोपिया, नन ऑफ दिस, ठीक है। तो की आएगा जो ऑप्शन नंबर ए है दैट वुड बी द राइट आंसर, ठीक है। अगर कोई परसन उन्हों मायोपिया है, ठीक है ना, वो बेचारा की कर सकता है, मतलब उन्हों की होएगा वो परसन वो दूर की चीज़ों नहीं देख पाएगा, कांट सी डिस्टेंट ऑब्जेक्ट, ठीक है, ठीक है। अ परसन विद मायोपिया कैन सी नियर बाय ऑब्जेक्ट, नियर बाय ऑब्जेक्ट नू देख सकता है लेकिन डिस्टेंट ऑब्जेक्ट नू नहीं देख सकता, ठीक है। तो याद रखना है इनू मायोपिया कोई परसन है, दैट परसन कांट सी दूर की चीज़ा नहीं देख सकता पर वो नेड़े की चीज़ा देख सकता है। चलो क्वेश्चन नंबर एट देख लेने अपना, कहते अ रेनबो इज अ नैचुरल स्पेक्ट्रम अपीयरिंग द स्काई, देखो रेनबो इंद्रधनुष का सबने ही देखे होना, आप छोटे होंगे बहुत देखे ने, है ना, खुश भी बड़ा होंगे कि देख के किस तरह लाइक इन्ने सारे कलरफुल कलर्स आए हुए अंदर बड़ा सोहना लगता है। कहते रेनबो इज अ नैचुरल स्पेक्ट्रम अपीयरिंग इन द स्काई आफ्टर द रेन शावर इट इज़ कॉज बाय, हूँ देखो रीज़न की है उन रेनबो का, है ना। हूँ आप देखो अगर कोई किसी होर पुछिए लाइक कोई पढ़ा लिखा बंदा नहीं है ना, उन्हें कहना भी ये तो कुदरत है, चलो वह मन भी कुदरत भी हैगी है ना, लेकिन हर चीज़ के पीछे एक रीज़न होंगे, हर चीज़ के पीछे एक साइंस है, ठीक है। तो आप देखने के जो रेनबो एक नैचुरल स्पेक्ट्रम अपीयरिंग इन द स्काई आफ्टर द रेन शावर इट इज़ कॉज बाय, किस करके होंगे, ऑप्शन देखो कि दिते ने, डिस्पर्शन ऑफ लाइट, एटमोसफेरिक रिफ्रैक्शन, टिंडल इफेक्ट एंड स्कैटरिंग ऑफ लाइट, ठीक है। तो की अपना जो दे ऑप्शन ने मतलब जो की आंसर आएगा, तो ऑप्शन नंबर ए जो अपना करेक्ट आंसर है डिस्पर्शन ऑफ लाइट, ठीक है, जो लाइट है वो डिस्पर्स हो जाती है, डिस्पर्शन ऑफ लाइट करके जो रेनबो है वो बनता है। आई होप ये तुम्हें पता होएगा कि रेनबो बनने का की फेनोमेना है प्रॉपरली, है ना। मैं उस रिकॉर्डिंग तुम्हें वीडियोज़ अपलोड करके देवगी अपने इस चैनल के उत्ते। हाँ जी चलो नेक्स्ट क्वेश्चन बढ़ते हैं, क्वेश्चन नंबर नाइन। हूँ क्वेश्चन नंबर नाइन के बोल रहे कहते अ परसन विद हाइपोमेट्रोपिया कैन सी, कहते परसन हाइपोमेट्रोपिया बेचारे नू, ठीक है, हूँ वो की कर सकता है, अ परसन विद हाइपोमेट्रोपिया कैन सी नियर बाय ऑब्जेक्ट्स क्लियरली बट कैन नॉट सी डिस्टिंक्ट ऑब्जेक्ट क्लियरली, ठीक है, सॉरी इतने है, हाँ जी कैन सी नियर बाय ऑब्जेक्ट क्लियरली बट कैन नॉट सी डिस्टेंट ऑब्जेक्ट, मतलब नेड़े तो चीज़ा देख सकता लेकिन दूर दिया नहीं देख सकता। बी ऑप्शन दिता हुआ वा डिस्टेंट ऑब्जेक्ट क्लियरली, दूर की चीज़ा देख सकता पर नेड़े दिन देख सकता,
ਕਹਿੰਦੇ ਨਾ ਹੀ ਉਹ ਦੂਰ ਦੀ ਦੇਖ ਸਕਦਾ ਨਾ ਹੀ ਉਹ ਨੇੜੇ ਦੀ ਦੇਖ ਸਕਦਾ ਨਨ ਆਫ ਦੀਸ ਕੀ ਆਪਸ਼ਨ ਆਏਗਾ ਅਤੇ ਕੋਨ ਆਫ ਓਵਰ ਮਾਇਓਪੀਆ ਪੜਿਆ ਮਾਇਓਪੀ ਦੇ ਵਿੱਚ ਆਪਾਂ ਕੀ ਦੇਖਿਆ ਸੀਗਾ ਕਿ ਕੋਈ ਪਰਸਨ ਵਿਚਾਰੇ ਦੀ ਦੂਰ ਦੀ ਨਿਗਾਹ ਘੱਟ ਹੈ ਉਹ ਦੂਰ ਦੀ ਚੀਜ਼ਾਂ ਨਹੀਂ ਦੇਖ ਪਾ ਰਿਹਾ ਹੈ ਨਾ ਪਰ ਉਹ ਨੇੜੇ ਦੀ ਚੀਜ਼ਾਂ ਦੇਖ ਪਾ ਰਿਹਾ ਤਾਂ ਹਾਈਪਰਮੈਟ੍ਰੋਪੀ ਉਹ ਤੋਂ ਪੁੱਠਾ ਹੋਏਗਾ ਹੈ ਨਾ ਹਾਈਪਰਮੈਟ੍ਰੋ ਦੇ ਵਿੱਚ ਹਾਈਪਰਮੈਟ੍ਰੋਪੀਆ ਦੇ ਵਿੱਚ ਕੀ ਹੋ ਜਾਏਗਾ ਡਿਸਟੈਂਟ ਓਬਜੈਕਟ ਕਲੀਅਰਲੀ ਬਟ ਕੈਨੋਟ ਸੀ ਨੀਅਰ ਬਾਏ ਓਬਜੈਕਟ ਹੈ ਨਾ ਇਹ ਆਏਗਾ ਹੀ ਕੈਨ ਸੀ ਡਿਸਟੈਂਟ ਓਬਜੈਕਟ ਕਲੀਅਰਲੀ ਬਟ ਕੈਨੋਟ ਸੀ ਨੀਅਰ ਬਾਏ ਮਤਲਬ ਦੂਰ ਦੀ ਚੀਜ਼ਾਂ ਦੇਖ ਪਾ ਰਿਹਾ ਲੇਕਿਨ ਨੇੜੇ ਦੀ ਚੀਜ਼ਾਂ ਨਹੀਂ ਦੇਖ ਪਾ ਰਿਹਾ ਠੀਕ ਹੈ ਹਾਂ ਠੀਕ ਹੈ ਤਾਂ ਆਪਸ਼ਨ ਨੰਬਰ ਜੋ ਬੀ ਇਹਦਾ ਰਾਈਟ ਆਂਸਰ ਹੋਏਗਾ ਚਲੋ ਕੁਐਸਚਨ ਨੰਬਰ 10th ਕਰਦੇ ਹਾਂ ਹੁਣ ਆਪਾਂ ਦੇਖੋ ਕੁਐਸਚਨ ਨੰਬਰ 10th ਦੇ ਵਿੱਚ ਬੋਲ ਰਹੇ ਕਹਿੰਦੇ ਫੋਰ ਅ ਯੰਗ ਅਡਲਟ ਵਿਦ ਨੋਰਮਲ ਵਿਜ਼ਨ ਕਹਿੰਦੇ ਇੱਕ ਪਰਸਨ ਹੈ ਯੰਗ ਅਡਲਟ ਹੈ ਉਹਦੀ ਨੋਰਮਲ ਵਿਜ਼ਨ ਹੈ ਦਾ ਨੀਅਰ ਪੁਆਇੰਟ ਇਜ਼ ਅਬਾਊਟ ਠੀਕ ਹੈ ਤਾਂ ਇੱਕ ਯੰਗ ਪਰਸਨ ਦੀ ਨੋਰਮਲ ਵਿਜ਼ਨ ਦਾ ਨੀਅਰ ਪੁਆਇੰਟ ਕੀ ਹੋਏਗਾ ਇਹਨਾਂ ਦੇ ਕਹਿਣ ਦਾ ਮਤਲਬ ਵੀ ਇਹ ਜਿਵੇਂ ਆਪਾਂ ਕੋਈ ਨੋਟਬੁੱਕ ਪੜ੍ਹਦੇ ਪਏ ਹਾਂ ਲੇਕਿਨ ਇੱਕ ਡਿਸਟੈਂਸ ਤੋਂ ਦੂਰ ਰੱਖ ਕੇ ਆਪਾਂ ਨੂੰ ਪੜ੍ਹ ਸਕਦੇ ਹਾਂ ਉਹਨੂੰ ਆਪਾਂ ਜ਼ਿਆਦਾ ਦੂਰ ਕਰਾਂਗੇ ਦਿਖੇਗਾ ਨਹੀਂ ਅਗਰ ਜਦੋਂ ਆਪਾਂ ਨੂੰ ਬਹੁਤ ਹੀ ਨੇੜੇ ਲਿਆਵਾਂਗੇ ਆਪਣੇ ਆਈਜ਼ ਦੇ ਆਪਾਂ ਨੂੰ ਜੋ ਅਲਫਾਬੇਟਸ ਨੇ ਜਾਂ ਜੋ ਅੱਖਰ ਨੇ ਉਹ ਤਾਂ ਵੀ ਨਹੀਂ ਦਿਖਣਗੇ ਰਾਈਟ ਠੀਕ ਹੈ ਤਾਂ ਕਿੰਨਾ ਕੁ ਡਿਸਟੈਂਸ ਹੋਣਾ ਚਾਹੀਦਾ ਬਹੁਤ ਬੇਸਿਕ ਕੁਐਸਚਨਸ ਹੈ ਦੇਖੋ ਲੇਕਿਨ ਪੁੱਛ ਸਕਦੇ ਨੇ ਠੀਕ ਹੈ ਏ ਆਪਸ਼ਨ ਦੇ ਵਿੱਚ 20 ਸੈਂਟੀਮੀਟਰ ਬੀ 25 ਸੈਂਟੀਮੀਟਰ ਸੀ 24 ਸੈਂਟੀਮੀਟਰ ਐਂਡ ਡੀ ਆਪਸ਼ਨ 27 ਸੈਂਟੀਮੀਟਰ ਸੋ ਦਾ ਰਾਈਟ ਆਂਸਰ ਵੁੱਡ ਬੀ ਆਪਸ਼ਨ ਨੰਬਰ ਬੀ 25 ਸੈਂਟੀਮੀਟਰ ਰਾਈਟ ਠੀਕ ਹੈ 25 ਸੈਂਟੀਮੀਟਰ ਜੋ ਆਪਣਾ ਰਾਈਟ ਆਂਸਰ ਹੋਊਗਾ ਕਹਿੰਦੇ ਫੋਰ ਅ ਯੰਗ ਅਡਲਟ ਵਿਦ ਅ ਨੋਰਮਲ ਵਿਜ਼ਨ ਉਹਦੀ ਕਿੰਨੀ ਹੋਣੀ ਚਾਹੀਦੀ 25% ਹੈ 25 ਸੈਂਟੀਮੀਟਰ ਹੈ ਸੋ ਸੋਰੀ ਠੀਕ ਹੈ ਹਾਂਜੀ ਚਲੋ ਹਾਂਜੀ ਹੁਣ ਇਹ ਸੈਕਿੰਡ ਪੀਡੀਐਫ ਆਪਾਂ ਸਟਾਰਟ ਕਰਦੇ ਹਾਂ ਇਹਦਾ ਹੁਣ ਇਹ ਸੈਕਿੰਡ ਪੀਡੀਐਫ ਆਪਣਾ ਸਾਈਜ਼ ਆ ਇੰਪੋਰਟੈਂਟ ਕੁਐਸਚਨ ਠੀਕ ਹੈ ਇੱਕ ਪੀਡੀਐਫ ਉੱਪਰ ਦੇਖ ਚੱਲੇ ਚਲੋ ਇਹਦੇ ਕੁਐਸਚਨ ਦੇਖ ਲੈਂਦੇ ਆਪਾਂ ਫਸਟ ਕੁਐਸਚਨ ਕੀ ਬੋਲ ਰਿਹਾ ਇੱਥੇ ਕਹਿੰਦੇ ਪਲਾਂਟਸ ਗੈਟ ਰਿਡ ਆਫ ਐਕਸੈਸ ਵਾਟਰ ਕਹਿੰਦੇ ਜੋ ਪਲਾਂਟਸ ਹੈ ਆਪਣੇ ਜੋ ਐਕਸੈਸ ਵਾਟਰ ਹੈ ਇਹਨੂੰ ਕੱਢ ਦਿੰਦਾ ਕਿੱਦਾਂ ਕੱਢਦਾ ਟਰਾਂਸਪੀਰੇਸ਼ਨ ਦੇ ਥਰੂ ਇਵੈਪੋਰੇਸ਼ਨ ਦੇ ਥਰੂ ਅਬਜ਼ਰਪਸ਼ਨ ਦੇ ਥਰੂ ਓਸਮੋਸਿਸ ਦੇ ਥਰੂ ਠੀਕ ਹੈ ਚਾਰ ਆਪਸ਼ਨਸ ਦਿੱਤੀਆਂ ਨੇ ਦੇਖੋ ਇਵੈਪੋਰੇਸ਼ਨ ਦਾ ਪਾਵਰ ਕੀ ਮਤਲਬ ਤਾਂ ਪਤਾ ਹੀ ਹੋਏਗਾ ਕਿ ਪਾਣੀ ਜਦੋਂ ਭਾਫ਼ ਬਣ ਜਾਂਦਾ ਹੈ ਰਾਈਟ ਠੀਕ ਹੈ ਓਸਮੋਸਿਸ ਵੀ ਇੱਕ ਕੋਨਸੈਪਟ ਹੈ ਲੇਕਿਨ ਉਹ ਪਲਾਂਟ ਦੇ ਨਾਲ ਰਿਲੇਟ ਨਹੀਂ ਕਰਦਾ ਇੰਨਾ ਅਬਜ਼ਰਪਸ਼ਨ ਵੀ ਹੈ ਠੀਕ ਹੈ ਤਾਂ ਜੋ ਰਾਈਟ ਆਂਸਰ ਹੋਏਗਾ ਉਹ ਹੋਏਗਾ ਆਪਸ਼ਨ ਨੰਬਰ ਏ ਟਰਾਂਸਪੀਰੇਸ਼ਨ ਜੋ ਆਪਣਾ ਪਲਾਂਟਸ ਨੇ ਹੈ ਨਾ ਉਹ ਆਪਣਾ ਐਕਸੈਸ ਵਾਟਰ ਹੈ ਉਹ ਟਰਾਂਸਪੀਰੇਸ਼ਨ ਦੇ ਥਰੂ ਹੀ ਕੱਢਦੇ ਨੇ ਠੀਕ ਹੈ ਟਰਾਂਸਪੀਰੇਸ਼ਨ ਪ੍ਰੋਸੈਸ ਨੂੰ ਫੋਲੋ ਕਰਦੇ ਨੇ ਅਤੇ ਕੱਢਦੇ ਕਿਸ ਥਰੂ ਨੇ ਰੂਟਸ ਦੇ ਥਰੂ ਜਾਂ ਪੱਤਿਆਂ ਦੇ ਥਰੂ ਠੀਕ ਹੈ ਲੀਵਸ ਦੇ ਥਰੂ ਜੋ ਹੈ ਉਹਨਾਂ ਦਾ ਐਕਸੈਸ ਵਾਟਰ ਨਿਕਲਦਾ ਹੈ ਔਰ ਜੋ ਪ੍ਰੋਸੈਸ ਉਹਨੂੰ ਆਪਾਂ ਟਰਾਂਸਪੀਰੇਸ਼ਨ ਬੋਲਦੇ ਹਾਂ ਸੈਕਿੰਡ ਕੁਐਸਚਨ ਦੇਖ ਲੈਂਦੇ ਹਾਂ ਕਹਿੰਦੇ ਦ ਟਰਾਂਸਪੋਰਟ ਆਫ ਸੋਲਿਊਬਲ ਪ੍ਰੋਡਕਟਸ ਆਫ ਫੋਟੋਸਿੰਥੇਸਿਸ ਕਾਲਡ ਕਹਿੰਦੇ ਇੱਕ ਸੋਲਿਊਬਲ ਪ੍ਰੋਡਕਟ ਦਾ ਟਰਾਂਸਪੋਰਟ ਹੋ ਰਿਹਾ ਠੀਕ ਹੈ ਨਾ ਫੋਟੋਸਿੰਥੇਸਿਸ ਦੇ ਅੰਦਰ ਉਹਨੂੰ ਕੀ ਬੋਲਦੇ ਨੇ ਟਰਾਂਸਪੋਰਟੇਸ਼ਨ ਬੋਲਦੇ ਨੇ ਟਰਾਂਸਲੋਕੇਸ਼ਨ ਬੋਲਦੇ ਨੇ ਟਰਾਂਸਪੀਰੇਸ਼ਨ ਬੋਲਦੇ ਨੇ ਕੋਈ ਟਰਾਂਸਪੀਰੇਸ਼ਨ ਤਾਂ ਪੂਰੇ ਪੜ ਗਏ ਹੈ ਤਾਂ ਮਤਲਬ ਸੀ ਆਪਸ਼ਨ ਤਾਂ ਆਪਣੇ ਆਪ ਹੀ ਇਲੈਮੀਨੇਟ ਹੋ ਗਿਆ ਨਨ ਆਫ ਦੀਸ ਵੀ ਕੋਈ ਆਪਸ਼ਨ ਨਹੀਂ ਹੈ ਠੀਕ ਹੈ ਟਰਾਂਸਲੋਕੇਸ਼ਨ ਐਂਡ ਟਰਾਂਸਪੋਰਟੇਸ਼ਨ ਟਰਾਂਸਪੋਰਟੇਸ਼ਨ ਮੇਨਲੀ ਕੀ ਚੀਜ਼ਾਂ ਹੁੰਦੀਆਂ ਨੇ ਜੋ ਲਾਈਕ ਆਪਣੇ ਕੋਈ ਆਪਾਂ ਆਪਣੇ ਗੁਡਸ ਹੁੰਦੀਆਂ ਨੇ ਮਤਲਬ ਕੁਛ ਚੀਜ਼ਾਂ ਹੁੰਦੀਆਂ ਨੇ ਆਪਾਂ ਦੂਸਰੀ ਜਗ੍ਹਾ 'ਤੇ ਲੈ ਕੇ ਜਾਣਾ ਠੀਕ ਹੈ ਨਾ ਤਾਂ ਇਹ ਆਪਸ਼ਨ ਵੀ ਨਹੀਂ ਆਏਗਾ ਤਾਂ ਜੋ ਰਾਈਟ ਆਪਸ਼ਨ ਹੋਏਗਾ ਆਪਸ਼ਨ ਨੰਬਰ ਬੀ ਟਰਾਂਸਲੋਕੇਸ਼ਨ ਉਹਨੂੰ ਕੀ ਬੋਲਦੇ ਨੇ ਟਰਾਂਸਲੋਕੇਸ਼ਨ ਇੱਕ ਸੋਲਿਊਬਲ ਜੋ ਪ੍ਰੋਡਕਟ ਹੈ ਠੀਕ ਹੈ ਟਰਾਂਸਪੋਰਟ ਹੁੰਦਾ ਫੋਟੋਸਿੰਥੇਸਿਸ ਦੇ ਅੰਦਰ ਉਹਨੂੰ ਆਪਾਂ ਬੋਲਦੇ ਹਾਂ ਟਰਾਂਸਲੋਕੇਸ਼ਨ ਚਲੋ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ ਕੁਐਸਚਨ ਨੰਬਰ 3 ਕਹਿੰਦੇ ਡੈਸ਼ ਮੂਵਸ ਵਾਟਰ ਐਂਡ ਮਿਨਰਲਸ ਅਬਟੇਨਡ ਫਰੋਮ ਦ ਸੋਇਲ ਇਨ ਪਲਾਂਟਸ ਕਹਿੰਦੇ ਇਹਨਾਂ ਦੇ ਵਿੱਚੋਂ ਕੌਣ ਹੈ ਜੋ ਮੂਵ ਕਰਵਾਉਂਦਾ ਹੈ ਵਾਟਰ ਨੂੰ ਅਤੇ ਮਿਨਰਲਸ ਨੂੰ ਠੀਕ ਹੈ ਨਾ ਅਪਟੇਨਡ ਫਰੋਮ ਦ ਸੋਇਲ ਜੋ ਆਪਾਂ ਨੂੰ ਸੋਇਲ ਦੇ ਵਿੱਚੋਂ ਮਿਲਦਾ ਪਿਆ ਵਾ ਜ਼ਾਇਲਮ ਫਾਲਮ ਪਲਾਂਟ ਰੂਟਸ ਨਨ ਆਫ ਦਿਸ ਠੀਕ ਹੈ ਤਾਂ ਕੀ ਚੀਜ਼ ਆ ਜੋ ਵਾਟਰ ਐਂਡ ਮਿਨਰਲਸ ਨੂੰ ਸੋਇਲ ਮਤਲਬ ਕਿ ਸੋਇਲ ਤੋਂ ਲੈ ਕੇ ਪੂਰੇ ਪਲਾਂਟਸ ਤੱਕ ਪਹੁੰਚਾਉਂਦੀ ਹੈ ਹਾਂਜੀ ਤਾਂ ਜੋ ਆਪਣਾ ਆਪਸ਼ਨ ਨੰਬਰ ਏ ਹੈ ਦੈਟ ਵੁੱਡ ਬੀ ਦਾ ਰਾਈਟ ਆਂਸਰ ਜ਼ਾਇਲਮ ਇਹਨੂੰ ਕੀ ਬੋਲਦੇ ਆਪਾਂ ਜ਼ਾਇਲਮ ਬੋਲਦੇ ਨੇ ਠੀਕ ਹੈ ਜ਼ਾਇਲਮ ਐਂਡ ਫਾਇਲਮ ਦੇ ਬੋਥ ਆਰ ਵੈਰੀ ਇੰਪੋਰਟੈਂਟ ਠੀਕ ਹੈ ਇਹ ਟਰਾਂਸਪੋਰਟੇਸ਼ਨ ਦਾ ਹੀ ਕੰਮ ਕਰਦੇ ਨੇ ਆਪਣੇ ਜੋ ਪਲਾਂਟਸ ਦੇ ਅੰਦਰ ਹੈ ਠੀਕ ਹੈ ਇੱਕ ਜੋ ਹੈ ਉਹ ਵਾਟਰ ਐਂਡ ਮਿਨਰਲਸ ਪਹੁੰਚਾਉਂਦਾ ਹੈ ਅਤੇ ਦੂਸਰਾ ਪ੍ਰੋਟੀਨ ਜਾਂ ਕੋਈ ਉਹ ਤਰ੍ਹਾਂ ਦੀ ਚੀਜ਼ਾਂ ਹੈ ਉਹਨਾਂ ਨੂੰ ਲਾਈਕ ਟਰਾਂਸਪੋਰਟ ਕਰਦਾ ਹੈ ਠੀਕ ਹੈ ਆਪਾਂ ਹੁਣ ਦੇਖ ਲੈਂਦੇ ਹਾਂ ਨੈਕਸਟ ਕੁਐਸਚਨ ਆਪਣਾ ਕੁਐਸਚਨ ਨੰਬਰ ਹਾਂਜੀ ਤਾਂ ਚਲੋ ਆਪਣਾ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ ਇੱਥੇ ਹਾਂਜੀ ਕੁਐਸਚਨ ਦੇ ਵਿੱਚ ਬੋਲ ਰਹੇ ਕਹਿੰਦੇ ਬਲੱਡ ਪ੍ਰੈਸ਼ਰ ਇਜ਼ ਮੈਜਰਡ ਵਿਦ ਐਨ ਇੰਸਟਰੂਮੈਂਟ ਕਹਿੰਦੇ ਬਲੱਡ ਪ੍ਰੈਸ਼ਰ ਨੂੰ ਮੈਜਰ ਕਰਨ ਦਾ ਇੱਕ ਇੰਸਟਰੂਮੈਂਟ ਹੁੰਦਾ ਹੈ ਠੀਕ ਹੈ ਨਾ ਬਲੱਡ ਪ੍ਰੈਸ਼ਰ ਜਿਹਨੂੰ ਆਪਾਂ BPV ਬੋਲਦੇ ਹਾਂ ਸ਼ਾਰਟ ਫਾਰਮ ਦੇ ਅੰਦਰ ਉਹਨੂੰ ਮੈਜਰ ਕਰਨ ਦਾ ਇੱਕ ਇੰਸਟਰੂਮੈਂਟ ਹੁੰਦਾ ਹੈ ਉਹਨੂੰ ਕੀ ਬੋਲਦੇ ਨੇ ਫਸਟ ਆਪਸ਼ਨ ਹੈ ਬੈਰੋਮੀਟਰ
ਠੀਕ ਹੈ, ਸਟੈਥੋਸਕੋਪ, ਠੀਕ ਹੈ, ਸੀ ਆਪਸ਼ਨ ਦੇ ਵਿੱਚ, ਬੀ ਆਪਸ਼ਨ ਵੀ ਦਿੱਤਾ ਹੋਇਆ ਵਾ, ਸਫਿਗਨੋਮੀਟਰ, ਠੀਕ ਹੈ, ਐਂਡ ਡੀ ਨਨ ਆਫ ਦਿਸ, ਠੀਕ ਹੈ। ਤੋ ਜੋ ਆਪਣਾ ਆਪਸ਼ਨ ਹੈਗਾ, ਆਪਸ਼ਨ ਨੰਬਰ ਬੀ ਇਜ਼ ਰਾਈਟ ਆਂਸਰ, ਠੀਕ ਹੈ। ਤੋ ਜੋ ਬੈਰੋਮੀਟਰ ਹੈ ਉਦੋਂ ਇੱਥੇ ਦੇਖ ਲੈਣਾ, ਜੋ ਬੈਰੋਮੀਟਰ ਹੈ, ਠੀਕ ਹੈ ਨਾ, ਉਹ ਕਿਸ ਚੀਜ਼ ਲਈ ਹੈਲਪ ਕਰਦਾ ਹੈ, ਐਂਡ ਸਟੈਥੋਸਕੋਪ ਉਹ ਕਿਸ ਚੀਜ਼ ਲਈ ਹੈਲਪ ਕਰਦਾ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਇਹਦਾ ਆਂਸਰ ਦੱਸਣਾ ਹੈ, ਰਾਈਟ। ਹਾਂਜੀ, ਚਲੋ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਨੈਕਸਟ ਆਪਣਾ ਕੁਐਸਚਨ ਨੰਬਰ ਫਿਫਥ 'ਚ ਇੱਥੇ ਹੈ, ਕਹਿੰਦੇ ਰਿਸਪੋਂਸ ਆਫ ਪਲਾਂਟ ਰੂਟਸ ਟੂਵਰਡਸ ਵਾਟਰ ਇਜ਼ ਕਾਲਡ, ਕਹਿੰਦੇ ਜੋ ਰਿਸਪੋਂਸ ਹੁੰਦਾ ਪਲਾਂਟ ਰੂਟਸ ਦਾ ਟੂਵਰਡਸ ਵਾਟਰ, ਉਹਨੂੰ ਕੀ ਬੋਲਦੇ ਨੇ? ਫੋਟੋਟ੍ਰੋਫਿਜ਼ਮ, ਹਾਈਡਰੋਟ੍ਰੋਫਿਜ਼ਮ, ਕੈਮਿਸਟ੍ਰੋਟ੍ਰੋਫਿਜ਼ਮ ਐਂਡ ਜੀਓਟ੍ਰੋਫਿਜ਼ਮ, ਠੀਕ ਹੈ। ਜੋ ਰਿਸਪੋਂਸ ਹੁੰਦਾ ਪਲਾਂਟਸ ਰੂਟਸ ਆ, ਠੀਕ ਹੈ, ਟੂਵਰਡਸ ਵਾਟਰ, ਪਲਾਂਟਸ ਰੂਟਸ ਆ ਜੋ ਵਾਟਰ ਟੂਵਰਡਸ ਆ। ਦੇਖੋ ਇੱਥੇ ਜੋ ਹਾਈਡਰੋ ਲਿਖਿਆ ਹੋਇਆ, ਹਾਈਡਰੋਟਰਮ ਆਏਗੀ, ਠੀਕ ਹੈ, ਤੋ ਹਾਈਡਰੋਟ੍ਰੋਫਿਜ਼ਮ 'ਚ ਇਹਦਾ ਰਾਈਟ ਆਂਸਰ ਹੋ ਜਾਏਗਾ। ਹਾਈਡਰੋ ਦਾ ਮਤਲਬ ਵਾਟਰ ਹੁੰਦਾ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਕੁਐਸਚਨ ਨੰਬਰ 6। ਹਾਂਜੀ, ਕਹਿੰਦੇ ਐਨੀ ਚੇਂਜ ਇਨ ਦਾ ਇਨਵਾਇਰਮੈਂਟ ਟੂ ਵਿਚ ਐਨ ਔਰਗਨਿਜ਼ਮ ਰਿਸਪੋਂਡ ਇਜ਼ ਕਾਲਡ, ਕਹਿੰਦੇ ਕੋਈ ਚੇਂਜ ਹੁੰਦਾ ਇਨਵਾਇਰਮੈਂਟ ਦੇ ਅੰਦਰ ਟੂ ਵਿਚ ਐਨ ਔਰਗਨਿਜ਼ਮ ਜੋ ਹੈ ਰਿਸਪੋਂਡ ਕਰਦਾ, ਉਹਨੂੰ ਕੀ ਬੋਲਦੇ ਨੇ? ਕੋਆਰਡੀਨੇਸ਼ਨ ਬੋਲਦੇ ਨੇ, ਰਿਸਪੋਂਸ ਬੋਲਦੇ ਨੇ, ਸਟਿਮਿਲਸ ਬੋਲਦੇ ਨੇ, ਹਾਰਮੋਨ ਬੋਲਦੇ ਨੇ, ਠੀਕ ਹੈ। ਤਾਂ ਆਪਾਂ ਨੂੰ ਪਤਾ ਜੋ ਆਪਣਾ ਰਾਈਟ ਆਂਸਰ ਆਏਗਾ ਸਟਿਮਿਲਸ ਆਏਗਾ, ਠੀਕ ਹੈ, ਅਗਰ ਇਨਵਾਇਰਮੈਂਟ ਦੇ ਅੰਦਰ ਕੋਈ ਚੇਂਜ ਹੁੰਦਾ ਹੈ। ਤਾਂ ਜੋ ਔਰਗਨਿਜ਼ਮ ਹੈ, ਠੀਕ ਹੈ ਨਾ, ਉਹ ਜੋ ਰਿਸਪੋਂਡ ਕਰਦਾ ਉਹਨੂੰ ਆਪਾਂ ਕੀ ਬੋਲਦੇ ਨੇ? ਸਟਿਮੂਲਸ ਬੋਲਦੇ ਨੇ। ਕੀ ਬੋਲਦੇ ਨੇ ਉਹਨਾਂ ਨੂੰ ਆਪਾਂ? ਸਟਿਮੂਲਸ ਬੋਲਦੇ ਨੇ, ਰਾਈਟ, ਠੀਕ ਹੈ। ਹਾਂਜੀ, ਚਲੋ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਨੈਕਸਟ ਕੁਐਸਚਨ ਬੋਲ ਰਹੇ ਨੇ, ਕਹਿੰਦੇ ਦ ਲੋਂਗੈਸਟ ਫਾਈਬਰ ਔਨ ਦਾ ਸੈੱਲ ਬੋਡੀ ਆਫ ਅ ਨਿਊਰੋਨ ਇਜ਼ ਕਾਲਡ, ਕਹਿੰਦੇ ਜੋ ਲੋਂਗੈਸਟ ਫਾਈਬਰ ਪ੍ਰੈਜੈਂਟ ਹੁੰਦਾ ਆਪਣੇ ਨਿਊਰੋਨ ਸਿਸਟਮ ਦੇ ਅੰਦਰ ਆਪਣੀ ਬੋਡੀ ਦੇ ਅੰਦਰ, ਉਹਨੂੰ ਕੀ ਬੋਲਦੇ ਨੇ? ਡੈਂਡ੍ਰਾਇਡਸ ਬੋਲਦੇ ਨੇ, ਐਕਸਨ ਬੋਲਦੇ ਨੇ, ਸਾਈਟੋਪਲਾਜ਼ਮ ਬੋਲਦੇ ਨੇ, ਸ਼ੀਥ ਬੋਲਦੇ ਨੇ, ਠੀਕ ਹੈ। ਤਾਂ ਇਹਨਾਂ ਦੇ ਵਿੱਚੋਂ ਕੀ ਰਾਈਟ ਆਪਸ਼ਨ ਆਏਗਾ ਆਪਣਾ? ਹਾਂਜੀ, ਤੋ ਜੋ ਆਪਣਾ ਰਾਈਟ ਆਪਸ਼ਨ ਹੋਏਗਾ ਇੱਥੇ ਹੋਏਗਾ ਆਪਸ਼ਨ ਨੰਬਰ ਬੀ, ਐਕਸਨ, ਠੀਕ ਹੈ। ਜਦੋਂ ਲੋਂਗੈਸਟ ਫਾਈਬਰ ਹੁੰਦਾ ਹੈ, ਜੋ ਐਕਸਨ ਹੁੰਦਾ ਹੈ, ਐਕਸਨ ਇਜ਼ ਅ ਲੋਂਗੈਸਟ ਫਾਈਬਰ ਔਨ ਦਾ ਸੈੱਲ ਬੋਡੀ ਆਫ ਅ ਨਿਊਰੋਨ, ਠੀਕ ਹੈ ਨਾ। ਆਪਾਂ ਨੂੰ ਪਤਾ ਨਾ, ਜੋ ਆਪਣਾ ਨਿਊਰੋਨ ਸਿਸਟਮ ਹੁੰਦਾ, ਉਹਦੀ ਸ਼ੇਪ ਕੁਝ ਐਵੇਂ ਦੀ ਹੁੰਦੀ ਹੈ, ਠੀਕ ਹੈ ਨਾ, ਅਤੇ ਉਹ ਇਸ ਤਰ੍ਹਾਂ ਆਪਣਾ ਕੰਟਰੋਲ ਐਂਡ ਕੋਆਰਡੀਨੇਸ਼ਨ ਕਰਨ ਦੇ ਕੰਮ ਆਉਂਦਾ ਸਾਰੇ ਨਰਵ ਸਿਸਟਮ ਦੇ ਅੰਦਰ, ਠੀਕ ਹੈ, ਰਾਈਟ। ਹੁਣ ਦੇਖ ਲੈਂਦੇ ਕੁਐਸਚਨ ਨੰਬਰ 8 ਆਪਣਾ, ਕਹਿੰਦੇ ਵਟ ਇਜ਼ ਅ ਫੰਕਸ਼ਨ ਆਫ ਇੰਸੂਲਿਨ, ਕਹਿੰਦੇ ਜੋ ਇੰਸੂਲਿਨ ਹੈ ਉਹਦਾ ਕੀ ਫੰਕਸ਼ਨ ਹੁੰਦਾ ਹੈ? ਆਪਸ਼ਨ ਦਿੱਤੇ ਨੇ, ਸਟਿਮੂਲੇਟਸ ਗਰੋਥ ਇਨ ਆਲ ਔਰਗਨਸ, ਠੀਕ ਹੈ ਨਾ, ਆਪਣੀ ਆਲ ਔਰਗਨਸ ਅੰਦਰ ਗਰੋਥ ਨੂੰ ਸਟਿਮੂਲੇਟ ਕਰਦਾ ਹੈ। ਸੈਕਿੰਡ, ਰੈਗੂਲੇਟਸ ਬਲੱਡ ਸ਼ੂਗਰ ਲੈਵਲ, ਆਪਣੀ ਬੋਡੀ ਦੇ ਅੰਦਰ ਜੋ ਬਲੱਡ ਸ਼ੂਗਰ ਲੈਵਲ ਨੂੰ ਰੈਗੂਲੇਟ ਕਰਦਾ ਹੈ। ਥਰਡ, ਰੈਗੂਲੇਟਸ ਮੈਟਾਬੋਲਿਜ਼ਮ ਫੋਰ ਬੋਡੀ ਗਰੋਥ, ਠੀਕ ਹੈ, ਜੋ ਮੈਟਾਬੋਲਿਜ਼ਮਸ ਹੈ ਆਪਣੀ ਬੋਡੀ ਗਰੋਥ ਦੇ ਲਈ ਉਹਨੂੰ ਰੈਗੂਲੇਟ ਕਰਦਾ ਹੈ। ਡੀ ਹੈ ਨਨ ਆਫ ਦਿਸ, ਠੀਕ ਹੈ। ਤਾਂ ਦੇਖੋ, ਜੁਮੀਲੀ ਇੰਸੂਲਿਨ ਹੁੰਦਾ ਹੈ ਆਪਣੀ ਬੋਡੀ ਦੇ ਅੰਦਰ। ਦੇਖੋ, ਤੁਸੀਂ ਸੁਣਿਆ ਹੋਏਗਾ ਕਿ ਪਰਸਨ ਡਾਇਬਿਟੀਜ਼ ਹੈ, ਉਹ ਪਰਸਨ ਨੂੰ ਸ਼ੂਗਰ ਦੀ ਪ੍ਰੋਬਲਮ ਹੈਗੀ ਹੈ, ਠੀਕ ਹੈ, ਤਾਂ ਉਹਨੂੰ ਜੋ ਇੰਸੂਲਿਨ ਇੰਜੈਕਸ਼ਨਸ ਲੱਗਣੇ ਨੇ, ਠੀਕ ਹੈ, ਤਾਂ ਮੇਨਲੀ ਇੰਸੂਲਿਨ ਕੀ ਕਰਦਾ? ਉਹ ਰੈਗੂਲੇਟ ਕਰਦਾ ਬਲੱਡ ਸ਼ੂਗਰ ਲੈਵਲ ਨੂੰ ਆਪਣੀ ਬੋਡੀ ਦੇ ਅੰਦਰ, ਠੀਕ ਹੈ। ਹਾਂਜੀ, ਚਲੋ ਕੁਐਸਚਨ ਨੰਬਰ 9 ਦੇਖ ਲੈਂਦੇ ਆਪਣਾ। ਹਾਂਜੀ, ਵਿੱਚ ਗਲੈਂਡ ਪ੍ਰੋਡਿਊਸ ਗਰੋਥ ਹਾਰਮੋਨ, ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜੀ ਗਲੈਂਡ ਹੈ ਜੋ ਹੈਲਪ ਕਰਦੀ ਹੈ ਗਰੋਥ ਹਾਰਮੋਨ ਨੂੰ ਪ੍ਰੋਡਿਊਸ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ, ਬਹੁਤ ਜ਼ਿਆਦਾ ਚਾਂਸਿਸ ਹੋ ਜਾਂਦੇ ਨੇ ਇੱਦਾਂ ਦੇ ਕੁਐਸਚਨਸ ਦੇ ਆਉਣ ਦੇ, ਵਨ ਲਾਈਨਰ ਕੁਐਸਚਨਸ ਬਣਦੇ ਨੇ। ਅਤੇ ਕਹਿੰਦੇ ਵਿੱਚ ਗਲੈਂਡ ਪ੍ਰੋਡਿਊਸ ਗਰੋਥ ਹਾਰਮੋਨ, ਠੀਕ ਹੈ, ਅਤੇ ਇਹਦੇ ਵਿੱਚ ਦੇਖੋ ਪਿਟਿਊਟਰੀ ਗਲੈਂਡ, ਥਾਇਰੋਇਡ ਗਲੈਂਡ, ਅੰਡਰਲਾਈਨ ਗਲੈਂਡ ਐਂਡ ਐਡਰੀਨਲ ਗਲੈਂਡ, ਚਾਰ ਆਪਸ਼ਨ ਦਿੱਤੀਆਂ ਨੇ। ਹਾਂਜੀ, ਜੋ ਆਪਸ਼ਨ ਨੰਬਰ ਏ ਹੈ, ਪਿਟਿਊਟਰੀ ਗਲੈਂਡ ਇਜ਼ ਅ ਰਾਈਟ ਆਂਸਰ। ਜੋ ਪਿਟਿਊਟਰੀ ਗਲੈਂਡ ਹੈ ਉਹ ਕੀ ਕਰਦੀ ਹੈ? ਪ੍ਰੋਡਿਊਸ ਕਰਦੀ ਹੈ ਗਰੋਥ ਹਾਰਮੋਨਸ ਆਪਣੀ ਬੋਡੀ ਦੇ ਅੰਦਰ। ਆਈ ਹੋਪ ਇਹ ਸਮਝ ਆਇਆ ਹੋਏਗਾ ਤੁਹਾਨੂੰ। ਹਾਂਜੀ, ਚਲੋ ਨੈਕਸਟ ਦੇਖ ਲੈਂਦੇ ਆਪਾਂ। ਨੈਕਸਟ ਕੁਐਸਚਨ ਦੇ ਵਿੱਚ ਕੀ ਬੋਲ ਰਹੇ ਨੇ? ਕਹਿੰਦੇ ਥਿੰਕ ਅਬਾਊਟ ਐਕਟੀਵਿਟੀਜ਼ ਲਾਈਕ ਵਾਕਿੰਗ ਇਨ ਅ ਸਟਰੇਟ ਲਾਈਨ, ਕੋਈ ਸਟਰੇਟ ਲਾਈਨ ਹੈ ਉਹਦੇ ਤੁਸੀਂ ਵਾਕ ਕਰਦੇ ਪਏ ਹੋ, ਠੀਕ ਹੈ, ਰਾਈਡਿੰਗ ਅ ਬਾਈਸਾਈਕਲ, ਪਿਕਿੰਗ ਅਪ ਅ ਪੈਨਸਿਲ, ਦੀਜ਼ ਆਰ ਪੋਸੀਬਲ ਟੂ ਅ ਪਾਰਟ ਆਫ ਹਿੰਡ ਬ੍ਰੇਨ ਕਾਲਡ, ਇੱਕ ਹਿੰਡ ਬ੍ਰੇਨ ਆਪਣਾ ਬ੍ਰੇਨ ਹੈ ਉਹਦੇ ਅੰਦਰ ਹਿੰਡ ਬ੍ਰੇਨ ਦਾ ਇੱਕ ਪਾਰਟ ਹੈ, ਠੀਕ ਹੈ, ਜਿਹਦੇ ਨਾਲ ਕਿ ਆਪਾਂ ਸੋਚ ਸਕਦੇ ਹਾਂ, ਥਿੰਕ ਕਰ ਸਕਦੇ ਹਾਂ ਕਿਹੜੀ ਕਿਹੜੀ ਐਕਟੀਵਿਟੀ ਦਾ, ਸਟਰੇਟ ਲਾਈਨ 'ਤੇ ਚੱਲਣਾ, ਸਾਈਕਲ ਚਲਾਉਣਾ, ਪੈਨਸਿਲ ਨੂੰ ਉਠਾਉਣਾ, ਠੀਕ ਹੈ ਨਾ, ਉਹਨੂੰ ਕੀ ਬੋਲਦੇ ਨੇ? ਫਸਟ ਆਪਸ਼ਨ ਹੈ ਮਿਡਿਊਲਾ, ਸੈਕਿੰਡ ਆਪਸ਼ਨ ਹੈ ਸੈਰੀਬਲਮ, ਐਂਡ ਸੀ ਆਪਸ਼ਨ ਹੈ ਸੈਰੀਬ੍ਰਮ, ਐਂਡ ਡੀ ਆਪਸ਼ਨ ਹੈ ਨਨ ਆਫ ਦਿਸ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਕਿਹੜੀ ਆਪਸ਼ਨਸ ਆਏਗੀ ਜਿਹਦਾ ਰਾਈਟ? ਹਾਂਜੀ, ਤਾਂ ਆਪਣਾ ਕੀ ਆਂਸਰ ਹੋਏਗਾ ਇਹਨਾਂ ਦੇ ਵਿੱਚੋਂ? ਠੀਕ ਹੈ, ਜੋ ਆਪਣਾ ਆਪਸ਼ਨ ਨੰਬਰ ਬੀ ਹੈ, ਠੀਕ ਹੈ, ਜੋ ਆਪਣਾ ਆਪਸ਼ਨ ਨੰਬਰ ਬੀ ਹੈ, ਦੈਟ ਵੁੱਡ ਬੀ ਦਾ ਰਾਈਟ ਆਂਸਰ, ਸੈਰੀਬਲਮ, ਠੀਕ ਹੈ, ਆਪਣਾ ਇਰੇਜ਼ ਕਰ ਦਿੰਦੇ ਹਾਂ, ਬਹੁਤ ਮੈਸੀ ਹੋ ਗਿਆ। ਹਾਂਜੀ, ਤੋ ਸੈਰੀਬਲਮ ਜੋ ਹੈ ਦੈਟ ਵੁੱਡ ਬੀ ਦਾ ਰਾਈਟ ਆਂਸਰ, ਠੀਕ ਹੈ, ਜੋ ਸੈਰੀਬਲਮ ਹੈ ਉਹ ਆਪਣੀ ਹਿੰਡ
ब्रेन ਦੇ ਅੰਦਰ ਪ੍ਰੈਜ਼ੈਂਟ ਹੁੰਦਾ ਹੈ ਜੋ ਆਪਾਂ ਨੂੰ ਆਹ ਸਾਰੀ ਐਕਟੀਵਿਟੀਜ਼ ਕਰਨ ਦੇ ਬਾਰੇ ਸੋਚਣ ਦੀ ਜੋ ਹੈ ਇੱਕ ਸ਼ਕਤੀ ਪ੍ਰਦਾਨ ਕਰਦਾ ਹੈ। ਠੀਕ ਹੈ, ਐਂਡ ਆਈ ਹੋਪ ਤੁਹਾਨੂੰ ਇਹ ਸਾਰੇ ਕੁਐਸਚਨਸ ਪਸੰਦ ਆਏ ਹੋਣਗੇ। ਠੀਕ ਹੈ, ਐਂਡ ਅਗਰ ਤੁਹਾਨੂੰ ਇਹਦਾ PDF ਚਾਹੀਦਾ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਠੀਕ ਹੈ, ਮੈਂ ਲਿੰਕ ਤੁਹਾਨੂੰ ਆਪਣੀ ਡਿਸਕ੍ਰਿਪਸ਼ਨ ਬੋਕਸ ਉੱਤੇ ਦੇ ਦਾਂਗੀ। ਠੀਕ ਹੈ, ਹਾਂਜੀ ਠੀਕ ਹੈ, ਤਾਂ ਚਲੋ ਫਿਰ, ਥੈਂਕ ਯੂ ਸੋ ਮਚ ਫੋਰ ਵਾਚਿੰਗ, ਬਾਏ ਬਾਏ, ਟੇਕ ਕੇਅਰ ਐਂਡ ਹੈਵ ਅ ਨਾਈਸ ਡੇ।